ਸਤਿ ਸ਼੍ਰੀ ਅਕਾਲ ਇੱਕ ਬਾਣੀ ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਦਰਸ਼ਕੋ ਸਾਡੀ ਲੜੀਵਾਰ ਪੰਜਾਬੀ ਜਮਾਤ ਦੇ ਅੰਦਰ ਅਸੀਂ ਹੁਣ ਪਹੁੰਚ ਚੁੱਕੇ ਹਾਂ ਲਾਂ ਦੇ ਉੱਤੇ ਲਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਏ ਦੀ ਮਾਤਰਾ ਜਿਹੜੀ ਹੁੰਦੀ ਏ ਦੀ ਮਾਤਰਾ ਹਿੰਦੀ ਦੀ ਸੇਮ ਬਣਦੀ ਵੀ ਬਣਤਰ ਵੀ ਉਹਦੀ ਉਵੇਂ ਹੀ ਆ ਅਤੇ ਪੰਜਾਬੀ ਵਿੱਚ ਉਹਨੂੰ ਕਹਿੰਦੇ ਲਾਂ ਅਸੀਂ ਤੁਹਾਨੂੰ ਇਹਨਾਂ ਦੇ ਅੱਖਰ ਬਣਾਉਣੇ ਦੱਸੇ ਸੀ ਹੁਣ ਅੱਜ ਜਿਹੜਾ ਅਸੀਂ ਸਿੱਖਾਂਗੇ ਲਾਈਨਾਂ ਜਿਹੜੀਆਂ ਪੰਕਤੀਆਂ ਪੰਕਤੀਆਂ ਅਤੇ ਲਾਈਨਾਂ ਸਿਖਾਉਣ ਦਾ ਸਾਡਾ ਮਕਸਦ ਸਿਰਫ ਇਹੀ ਆ ਕਿਉਂਕਿ ਜਿਹਨੂੰ ਅੱਖਰ ਬਣਾਉਣੇ ਆ ਗਏ ਉਹਦੇ ਲਈ ਪੰਕਤੀਆਂ ਅਤੇ ਲਾਈਨਾਂ ਲਿਖਣੀਆਂ ਕੋਈ ਔਖੀਆਂ ਨਹੀਂ ਹੈ ਲੇਕਿਨ ਸਿਖਾਉਣ ਦਾ ਅਤੇ ਲਿਖਵਾਉਣ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਸਿਰਫ ਪ੍ਰੈਕਟਿਸ ਸਿਰਫ ਅਭਿਆਸ ਕਿ ਬੋਲਣਾ ਦੱਸ ਸਕੀਏ ਅਸੀਂ ਕਿ ਕਿਵੇਂ ਉਸ ਲਾਈਨ ਨੂੰ ਬੋਲਦੇ ਆ ਜਿਹਦੇ ਉੱਤੇ ਲਾਂ ਲੱਗੀ ਹੁੰਦੀ ਹੈ ਰਾਰਾ ਰਾਰੇ ਨੂੰ ਲਾਂ ਸ਼ਸ਼ਾ ਮੰਮਾ ਰਾਰੇ ਨੂੰ ਲਾਂ ਰੇ ਸ਼ ਮਾਂ ਰਾਰੇ ਨੂੰ ਲਾਂ ਰੇ ਸ਼ਸ਼ਾ ਮੰਮਾ ਰੇਸ਼ਮ ਇਹ ਟੱਦਾ ਰਾਰਾ ਇੱਧਰ ਆ ਰੇਸ਼ਮ ਇੱਧਰ ਆ ਗੱਗਾ ਰਾਰਾ ਮੰਮਾ ਇਹਦੇ ਉੱਤੇ ਕੋਈ ਵੀ ਮਾਤਰਾ ਨਹੀਂ ਹੈ ਗੱਗਾ ਰਾਰਾ ਮੰਮਾ ਗਰਮ ਗੱਗਾ ਰਾਰਾ ਮੰਮਾ ਗਰਮ ਜੱਜਾ ਲੱਲੇ ਨੂੰ ਲਾਂ ਲੇ ਬੱਬੇ ਨੂੰ ਬਿਹਾਰੀ ਬੀ ਜਲੇਬੀ ਖਾ ਗਰਮ ਗਰਮ ਜਲੇਬੀ ਜੱਜਾ ਲੱਲੇ ਨੂੰ ਲਾਂ ਲੇ ਜਲੇ ਬੱਬੇ ਨੂੰ ਬਿਹਾਰੀ ਬੀ ਜਲੇਬੀ ਖਾ ਰੇਸ਼ਮ ਇੱਧਰ ਆ ਗਰਮ ਗਰਮ ਜਲੇਬੀ ਖਾ ਜਲੇਬੀ ਖਾ ਕੇ ਮੇਲੇ ਜਾ ਜੱਜਾ ਲੱਲੇ ਨੂੰ ਲਾਂ ਲੇ ਬੱਬੇ ਨੂੰ ਬਿਹਾਰੀ ਬੀ ਜਲੇਬੀ ਖੱਖੇ ਨੂੰ ਕੰਨਾ ਖਾ ਕੱਕੇ ਨੂੰ ਲਾਂ ਕੇ ਮੰਮੇ ਨੂੰ ਲਾਂ ਮੇ ਲੱਲੇ ਨੂੰ ਲਾਂ ਲੇ ਮੇਲੇ ਜਾ ਜਲੇਬੀ ਖਾ ਕੇ ਮੇਲੇ ਜਾ ਗੱਗੇ ਨੂੰ ਕੰਨਾ ਨਾਣਾ ਨਾਣੇ ਨੂੰ ਲਾਣੇ ਗੱਗੇ ਨੂੰ ਕੰਨਾ ਗਾ ਨਾਣੇ ਨੂੰ ਲਾਣੇ ਗਾਣੇ ਗਾ ਕਿਉਂਕਿ ਅਸੀਂ ਜਿਹੜੀਆਂ ਵੀ ਇਹਨਾਂ ਨੂੰ ਮਾਤਰਾਵਾਂ ਲੱਗਾ ਮਾਤਰਾ ਆਈਆਂ ਨੇ ਹੁਣ ਤੱਕ ਸਾਰੀਆਂ ਕੀਤੀਆਂ ਹੀ ਹੋਈਆਂ ਨੇ ਬਿਹਾਰੀ ਲਾਂ ਹੁਣ ਅਸੀਂ ਕਰ ਰਹੇ ਹਾਂ ਕੰਨਾ ਇਹ ਸਾਰੀਆਂ ਅਸੀਂ ਕੀਤੀਆਂ ਹੋਈਆਂ ਨੇ ਗਾਣੇ ਗਾ ਗਾਣੇ ਗਾ ਕੇ ਕੇਲੇ ਖਾ ਗਾਣੇ ਗਾਣੇ ਗਾ ਕੇ ਕੱਕੇ ਨੂੰ ਲਾ ਕੇ ਲੱਲੇ ਨੂੰ ਲਾ ਲੇ ਕੇਲੇ ਖਾ ਗਾਣੇ ਗਾ ਕੇ ਕੇਲੇ ਖਾ ਰੇਸ਼ਮ ਇੱਧਰ ਆ ਗਰਮ ਗਰਮ ਜਲੇਬੀ ਖਾ ਜਲੇਬੀ ਖਾ ਕੇ ਮੇਲੇ ਜਾ ਗਾਣੇ ਗਾ ਗਾਣੇ ਗਾ ਕੇ ਕੇਲੇ ਖਾ ਕੇਲੇ ਖਾ ਕੇ ਹੋਰ ਕਿਹੜਾ ਫਲ ਆ ਜਿਹਨੂੰ ਇਹ ਲਾਂ ਜਿਹੜੀ ਲੱਗਦੀ ਹੈ
ਬੇਰ ਬੇਰ ਅੱਜ ਕੱਲ੍ਹ ਬੱਚਿਆਂ ਨੇ ਸ਼ਾਇਦ ਹੀ ਦੇਖੇ ਹੋਣਗੇ। ਪਹਿਲਾਂ ਅਸੀਂ ਕਿਤੋਂ ਵੀ ਰਾਹਾਂ ਦੇ ਵਿੱਚੋਂ ਲੰਘਦੇ ਹੁੰਦੇ ਸੀ, ਆਸੇ ਪਾਸੇ ਬੇਰੀਆਂ ਦੇ ਬੂਟੇ ਹੁੰਦੇ ਸੀ, ਸ਼ਾਇਦ ਹੁਣ ਅਸੀਂ ਉਹ ਰਹਿਣ ਹੀ ਨਹੀਂ ਦਿੱਤੇ। ਕੇਲੇ ਖਾ ਕੇ ਬੇਰ ਖਾ, ਕੇਲੇ ਖਾ ਕੇ ਬੱਬੇ ਨੂੰ ਲਾ ਬੇਰਾਰਾ ਬੇਰ ਖਾ। ਰੇਸ਼ਮ ਇੱਧਰ ਆ ਗਰਮ ਗਰਮ ਜਲੇਬੀ ਖਾ, ਜਲੇਬੀ ਖਾ ਕੇ ਮੇਲੇ ਜਾ, ਗਾਣੇ ਗਾ ਗਾਣੇ ਗਾ ਕੇ ਕੇਲੇ ਖਾ, ਕੇਲੇ ਖਾ ਕੇ ਬੇਰ ਖਾ। ਨੰਨਾ ਨੰਨੇ ਨੂੰ ਬਿਹਾਰੀ, ਲੱਲੇ ਨੂੰ ਲਾਲੇ, ਨੀਲੇ ਪੀਲੇ ਗੱਗੇ ਨੂੰ ਔਂਕੜ ਗੂ, ਬੱਬੇ ਨੂੰ ਕੰਨਾ ਬਾ ਰੇ ਗੁਬਾਰੇ, ਨੀਲੇ ਪੀਲੇ ਗੁਬਾਰੇ, ਲੱਲੇ ਨੂੰ ਸਿਆਰੀ ਲੀ, ਐੜੇ ਨੂੰ ਕੰਨਾ ਆ ਲਿਆ। ਨੀਲੇ ਪੀਲੇ ਗੁਬਾਰੇ ਲਿਆ। ਬੱਚੇ ਬੱਬੇ ਉੱਤੇ ਅਦਕ, ਅਦਕ ਸਿਰਫ ਬੱਚੇ ਕੰਪਲੀਟ ਨਹੀਂ ਹੋ ਸਕਦਾ, ਅਦਕ ਤੱਕ ਹਜੇ ਅਸੀਂ ਨਹੀਂ ਪਹੁੰਚੇ। ਤੁਸੀਂ ਸਿਰਫ ਬੱਚੇ ਲਿਖਣ ਦਾ ਮੇਰਾ ਇਹ ਹੈ ਕਿ ਇਹਦੇ ਪਿੱਛੇ ਜਿਹੜੀ ਲਾਂ ਲੱਗ ਰਹੀ ਆ, ਬੱਚੇ ਨਾਲ ਬੱਬੇ ਉੱਤੇ ਆਦਕ, ਚੱਚੇ ਨੂੰ ਕੰਨਾ ਚਾ, ਬੱਚਾ ਬਣ, ਬੱਬਾ ਬੱਬੇ ਉੱਤੇ ਆਦਕ, ਚੱਚੇ ਨੂੰ ਲਾਂਚੇ, ਬੱਚੇ ਨੰਨੇ ਨੂੰ ਕੰਨਾ ਲੱਲਾ ਨਾਲ, ਬੱਬੇ ਉੱਤੇ ਆਦਕ ਚੱਚੇ ਨੂੰ ਕੰਨਾ ਚਾ, ਬੱਚਾ ਬੱਬਾ ਨਾਣਾ ਬਣ, ਬੱਚੇ ਨਾਲ ਬੱਚਾ ਬਣ। ਰਾਰੇ ਨੂੰ ਲਾਂ ਸ਼ਸ਼ਾ, ਸੱਸੇ ਦੇ ਪੈਰ 'ਚ ਬਿੰਦੀ ਜਦੋਂ ਲੱਗਦੀ ਆ ਉਹਦੀ ਆਵਾਜ਼ ਆਉਂਦੀ ਸ਼ਸ਼ਾ। ਰਾਰੇ ਨੂੰ ਲਾਂ ਸ਼ ਮਾਂ, ਰੇਸ਼ਮ ਮੰਮੇ ਨੂੰ ਲਾਂ, ਲੱਲੇ ਨੂੰ ਲਾਂ ਮੇਲੇ, ਗਿਆ ਗੱਗੇ ਨੂੰ ਸਿਆਰੀ, ਐੜੇ ਨੂੰ ਕੰਨਾ ਆ। ਜਿੱਦਾਂ ਲੱਲੇ ਨੂੰ ਸਿਆਰੀ ਐੜੇ ਨੂੰ ਕੰਨਾ ਲਿਆ, ਗੱਗੇ ਨੂੰ ਸਿਆਰੀ ਐੜੇ ਨੂੰ ਕੰਨਾ ਆ ਗਿਆ। ਰੇਸ਼ਮ ਮੇਲੇ ਮੰਮੇ ਨੂੰ ਲਾਂ, ਲੱਲੇ ਨੂੰ ਲਾਂ ਲੇ, ਮੇਲੇ ਗਿਆ। ਨੀਲੇ ਨੰਨੇ ਨੂੰ ਬਿਹਾਰੀ, ਲੱਲੇ ਨੂੰ ਲਾਂ ਲੇ, ਨੀਲੇ ਪੱਪੇ ਨੂੰ ਬਿਹਾਰੀ, ਲੱਲੇ ਨੂੰ ਲਾਂ ਲੇ, ਪੀਲੇ ਗੱਗੇ ਨੂੰ ਔਂਕੜ, ਬੱਬੇ ਨੂੰ ਕੰਨਾ ਬਾ, ਰਾਰੇ ਨੂੰ ਲਾਂ ਰੇ, ਗੁਬਾਰੇ ਲਿਆ। ਨੀਲੇ ਪੀਲੇ ਗੁਬਾਰੇ ਲਿਆ। ਬੱਬਾ ਬੱਬੇ ਉੱਤੇ ਅਦਕ, ਚੱਚੇ ਨੂੰ ਲਾਂ ਚੇ, ਬੱਚੇ ਨੰਨੇ ਨੂੰ ਕੰਨਾ ਲੱਲਾ ਨਾਲ, ਬੱਬੇ ਉੱਤੇ ਅਦਕ ਚੱਚੇ ਨੂੰ ਕੰਨਾ ਚਾ, ਬੱਚਾ ਬੱਬਾ ਨਾਣਾ ਬਣ, ਬੱਚੇ ਨਾਲ ਬੱਚਾ ਬਣ। ਰਾਰੇ ਨੂੰ ਲਾਂ ਸੱਸੇ ਦੇ ਪੈਰ 'ਚ ਬਿੰਦੀ ਸ਼ ਮੰਮਾ, ਰੇਸ਼ਮ ਮੰਮੇ ਨੂੰ ਲਾਂ, ਲੱਲੇ ਨੂੰ ਲਾਂ ਲੇ, ਮੇਲੇ ਗੱਗੇ ਨੂੰ ਸਿਆਰੀ, ਐੜੇ ਨੂੰ ਕੰਨਾ ਆ ਗਿਆ, ਰੇਸ਼ਮ ਮੇਲੇ ਗਿਆ। ਪੰਕਤੀਆਂ ਲਿਖਣ ਦਾ ਅਤੇ ਤੁਹਾਨੂੰ ਦੱਸਣ ਦਾ, ਬੋਲ ਕੇ ਦੱਸਣ ਦਾ ਸਿਰਫ ਇਹੀ ਮਕਸਦ ਹੈ ਕਿ ਪਤਾ ਲੱਗੇ ਕਿ ਇਹਦੀ ਮਾਤਰਾ ਜਦੋਂ ਲੱਗਦੀ ਆ ਅਤੇ ਕਿਹੜੀ ਆਵਾਜ਼ ਜਿਹੜੀ ਨਿਕਲਦੀ ਆ, ਔਰ ਉਹਨੂੰ ਲਗਾ ਕੇ ਅਸੀਂ ਕਿੱਦਾਂ ਪੰਕਤੀਆਂ ਬਣਾ ਸਕਦੇ ਹਾਂ। ਕਿਉਂਕਿ ਬਸ ਮੇਨ ਗੱਲ ਇਹ ਹੁੰਦੀ ਹੈ, ਮੁੱਖ ਗੱਲ ਇਹ ਹੈ ਕਿ ਜਦੋਂ ਅਸੀਂ ਅੱਖਰ ਬਣਾਉਣੇ ਸਿੱਖ ਲੈਂਦੇ ਹਾਂ ਤਾਂ ਸਾਡੇ ਦਿਮਾਗ ਦੇ ਅੰਦਰ ਜਿਹੜੀ ਮਾਤਰਾ ਉਹਦਾ ਕੰਸੈਪਟ ਕਲੀਅਰ ਹੋ ਜਾਣਾ ਚਾਹੀਦਾ ਕਿ ਆਵਾਜ਼ ਕਿਹੜੀ ਆ ਰਹੀ ਆ। ਜਦੋਂ ਆਵਾਜ਼ ਪਤਾ ਲੱਗ ਜਾਂਦੀ ਹੈ ਤਾਂ ਫਿਰ ਅਸੀਂ ਅੱਖਰ ਲਿਖੀਏ, ਚਾਹੇ ਪੰਕਤੀਆਂ ਬਣਾਈਏ, ਚਾਹੇ ਉਹਨੂੰ ਪੂਰਾ ਪਾਠ ਪੜ੍ਹੀਏ, ਪੂਰਾ ਕਾਇਦਾ ਪੜ੍ਹੀਏ, ਕੋਈ ਵੀ ਚੀਜ਼ ਔਖੀ ਨਹੀਂ ਰਹਿੰਦੀ। ਤਾਂ ਇਹਦੇ ਵਾਰ ਵਾਰ ਅਸੀਂ ਇਹੀ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇੱਕ ਕਾਇਦਾ ਲੈ ਕੇ ਉਸਨੂੰ ਜ਼ਰੂਰ ਪੜ੍ਹੋ। ਜਿੱਦਾਂ ਇਹ ਅੱਜ ਪੂਰਾ ਇਹ ਪੜ੍ਹੋ ਇੱਥੇ ਲਿਖਿਆ ਹੋਇਆ, ਔਰ ਇਹ ਪੂਰਾ ਪੜ੍ਹ ਕੇ
ਜਦੋਂ ਇੱਕ ਵਾਰੀ ਕਨਸੈਪਟ ਕਲੀਅਰ ਹੋ ਜਾਂਦਾ ਕਿਸੇ ਵੀ ਲਗਾ ਮਾਤਰਾ ਦਾ, ਫਿਰ ਚਾਹੇ ਪਾਠ ਹੋਵੇ ਚਾਹੇ ਪੰਕਤੀਆਂ ਹੋਣ, ਕੋਈ ਵੀ ਚੀਜ਼ ਔਖੀ ਨਹੀਂ ਲੱਗਦੀ। ਤਾਂ ਅੱਜ ਅਸੀਂ ਬਸ ਜਿਹੜੀ ਲਾਂ ਵਾ ਉਹਦਾ ਤੁਹਾਨੂੰ ਜਿਹੜੀਆਂ ਪੰਕਤੀਆਂ ਲਾਈਨਾਂ ਕਿਵੇਂ ਬਣੀਆਂ ਬਣਾਉਣੀਆਂ ਨੇ ਉਹ ਦੱਸ ਦਿੱਤੀਆਂ। ਹੁਣ ਅੱਗੇ ਜਦੋਂ ਅਭਿਆਸ ਕੀਤਾ ਜਾਵੇਗਾ ਫਿਰ ਲਾਂ ਲਿਖਣੀ, ਪੜ੍ਹਨੀ, ਬੋਲਣੀ ਅਤੇ ਸੁਣ ਕੇ ਸਮਝਣੀ ਬਹੁਤ ਸੌਖੀ ਹੋ ਜਾਵੇਗੀ। ਤਾਂ ਅੱਜ ਦੀ ਸਾਡੀ ਪੰਜਾਬੀ ਜਮਾਤ ਦੇ ਅੰਦਰ ਇੰਨਾ ਹੀ। ਫਿਰ ਕੱਲ੍ਹ ਨੂੰ ਅਸੀਂ ਤੁਹਾਨੂੰ ਦੱਸਾਂਗੇ ਦੁਲਾਵਾਂ, ਫਿਰ ਦੁਲਾਵਾਂ ਅਤੇ ਲਾਂ ਦੇ ਵਿੱਚ ਕਿਵੇਂ ਅਸੀਂ ਅੰਤਰ ਸਪੱਸ਼ਟ ਕਰਨਾ ਉਹ ਤੁਹਾਨੂੰ ਦੱਸਾਂਗੇ, ਔਰ ਕਿੱਦਾਂ ਦੀ ਆਵਾਜ਼ ਤੋਂ ਸਾਨੂੰ ਇਹਨਾਂ ਦੋਨਾਂ ਦੇ ਵਿੱਚ ਪਤਾ ਲੱਗਦਾ ਕਿ ਲਾਂ ਕਿਹੜੀ ਹੈ ਅਤੇ ਦੁਲਾਂ ਕਿਹੜੀ ਆ, ਉਹ ਤੁਹਾਨੂੰ ਦੱਸਾਂਗੇ। ਉਦੋਂ ਤੱਕ ਮੈਨੂੰ ਦੇ ਇਜਾਜ਼ਤ, ਸਤਿ ਸ਼੍ਰੀ ਅਕਾਲ।